ਹੈਲੋ ਸਤਿ ਸ਼੍ਰੀ ਅਕਾਲ ਜੀ। ਆ ਇਹ ਯੂਕੇ ਦੇ ਟਰੱਕ, ਇਹ ਟਰੱਕ ਹੀ ਕਰਦੇ ਆ ਕੰਕਰੀਟ ਮਿਕਸ। ਇਹ ਬਣਾਈ ਦੇ ਆਪਾਂ ਨਵੇਂ। ਆ ਦੇਖੋ ਬ੍ਰੈਂਡ ਨਿਊ ਟਰੱਕ ਆ ਇਹਦਾ ਪਾਣੀ ਦਾ ਟੈਂਕ ਆ। ਤਾਂ ਆਦੇ ਵਿੱਚ ਪੈਂਦਾ ਹਾਈਡ੍ਰੋਲਿਕ ਜਿਹਦੇ ਨਾਲ ਚੱਲਦਾ। ਆਦੇ ਵਿੱਚ ਪੈਂਦਾ ਆ ਬਜਰੀ ਰੇਤਾ। ਤਾਂ ਮਾਲ ਆਉਂਦਾ ਸਾਰਾ ਜਿੱਦਾਂ ਬਜਰੀ ਰੇਤਾ ਆਉਂਦੀ ਆ। ਆਹ ਬਿਲਟ ਖਾਣੀ ਆ ਹੈਗੀ ਕੰਵੇਅਰ ਬਿਲਟ। ਤਾਂ ਉਹਦੇ ਵਿੱਚ ਮਾਲ ਆ ਕੇ ਸਾਰਾ ਜਿੱਦਾਂ ਬਜਰੀ ਪਾਣੀ ਸੀਮੈਂਟ ਇੱਥੋਂ ਦੀ ਆਉਂਦਾ ਸਾਰਾ ਆ ਕੇ ਡਿੱਗਦਾ ਇਹਦੇ ਵਿੱਚ। ਤਾਂ ਆਹ ਜਿਹੜਾ ਔਕਰ ਆ ਥੱਲੇ ਨੂੰ ਹੋ ਕੇ ਨਾ, ਤਾਂ ਆਦੇ ਵਿੱਚੋਂ ਨਿਕਲਦੀ ਆ ਕੰਕਰੀਟ। ਤਾਂ ਆਹ ਜਿੱਦਾਂ ਬਿਲਟ ਆਹ ਕੰਵੇਅਰ ਬਿਲਟ ਹੁੰਦੀ ਨਾ ਜਿਹਨਾਂ ਦਾ ਨਹੀਂ ਮਾਲ ਆਉਂਦਾ ਆ। ਆਹ ਸਾਰਾ ਆਪਾਂ ਨਵੀਂ ਫਿੱਟ ਕਰ ਰਹੇ ਆ। ਬਣਾਈ ਦੇ ਆਪਾਂ ਨਵੀਂ ਤਾਂ ਰਿਪੇਅਰ ਵੀ ਕਰੀ ਦੀ ਆ। ਆਹ ਕੰਵੇਅਰ ਬਿਲਟ